ਤੁਹਾਡੀ ਸ਼ਾਦੀ ਬਰੇ ਸਭ ਤੋਂ ਬੜੀ ਗੱਡੀ ਕਿਸ ਕੋਲ ਸੀ? ਉਸਮਾਨ ਸਾਹਿਬ ਕੋਲ। ਮੈਨੂੰ ਵੀ ਕੱਟ ਗਿਆ ਸੀ ਅਗਲਾ। ਫਾਈਨਲੀ ਪੈਣੋ ਤੇ ਬ੍ਰੋ ਖਾਣਾ ਆ ਚੁੱਕਿਆ, ਬਲਕਿ ਸਟਾਰਟਰ ਫੈਸਲ ਭਾਈ ਕੀ ਆ ਜਾਲਾ ਸਾਨੂੰ ਸੱਚ ਠੀਕ ਹੈ ਖੈਰ ਹੋ ਫੀਰ ਹੈ ਸੋ ਫਿਰ ਉਹ ਇਹ ਕਿਹਾ ਖਾਣਾ ਆਇਆ ਬਿਲਕੁਲ ਦੇਸੀ ਉਸਮਾਨ ਨਸੀ ਗਿਆ बाबे को पुराना पकाया है सी। अस्सलाम मेरे शैतान रजीम बिस्मिल्लाह रहमान रहीम लखा करोड़ दुरूद सलाम हजरत मोहम्मद मुस्तफा सल्लल्लाहु अलैहि वसल्लम पर उन्होंने आल पर बहुत नाजीन से तक नहीं कश्मीरी बैठक में सुना मेजबान साकिब नवाज कश्मीरी। उम्मीद करना जी सारे दोस्तों बाप भेड़ा पर अल्लाह ताला ने फजल करम तो शुक्र ठीक ठाक हो सो हैरो फियत ना सो तो आपने जी जिंदगी है वह इस तरह अंदाज गुजारने पे हो सो माशाल्लाह जनाब शाम इंतहाई खूबसूरत है। वैसे रोज सुबह सुबह ब्लॉग शुरू करना होना लेकिन मैं आज तुम राती नजारा भी चेक करा ना। पता है इंसान ने जिंदगी चार काम जरूरी नहीं कि दिहाड़ी दिहाड़ी वै बाद कोई शामी कोई अद्धी राती कोई सवेरे सवेरे भी कम पी सकने ना। तो आज मैं व्लॉग इसलिए शुरू करा ला जिला बिल्कुल सूरज ग्रूब हो चुके हैं और हमारे बैकग्राउंड तको एवं जरा चाशनी जिसकी नजर आई रही है आलमोस्ट ग्रूब ही समझो सो इसकी बाकी बाबा सोना तैयार शुरू किया जनाब काला जोड़ा पा साड़ी फरमाइश थे बड़े दिनों बाद काला सूट लाया जनाब उसकी वजह कि इधर इतनी गर्मी होनी सी जनाब के काला सूट पहले टाइम लगना ही नहीं थी तो आज सूरज ढलिया हूं मैं लाइक इंसान राती ठंडी आवाज ले होनी है सो मैंने जो ही जाना आया अज ना व्लॉग बड़ा इंटरेस्टिंग होने ला इसकी मिस ना करे मैं बहुत कट सौंगे गला आना होना के व्लॉग इंटरेस्टिंग होने ला लाजमी तक या ये सारा कुछ चल झूठा मैं हमेशा अपनी तरफ 100% देना होना और उम्मीद करना होना है कि तुम्हें चीज पसंद है लेकिन आज ना व्लॉग माड़ी रिक्वेस्ट पर एंड तक जरूर तक है मजा ना आया तो पैसे वापस और गला बात फिर कर सकता पहले चैनल सब्सक्राइब करो अगर फेसबुक यूजर होता है वीडियो की लाजमी शेयर करो अगली स्टोरी भी पासा थोड़ा जहा सबर उस तो पहले वेलकम टू द रियो व्लॉग बिस्मिल्लाह रहमान रहीम जनाब अल्लाह ताला ने खूबसूरत और बरकत ना सो अपने सफर ना आगाज हो गया नेरा पेना जाना लेकिन पहले कपड़ा पर दुआ मंगने आना फिर अगली गल सुना इंशाल्लाह कम हो गया पेनों तो प्रोसा की नवे तो खूबसूरत किस्म ने व्लॉग ने अंदर बाकी इसलिए मैं तुलका जगह पर मैं मौजूद हूँ तुम्हें पता मैं हमेशा नकाश साहब की इतों जाना होना है सो नकाश साहब लगे नहीं बाल लिया फिर तुम अगली स्टोरी सुनाने कि अच्छा क्या करने जा रहे हैं इसलिए अद्धी राती मतलब रात पीनी जानी है ना सो रात ने टाइम असं कि मिशन पर निकलते हैं मैं बिस्मिल्लाह करा वालेकुम सलाम आई लगना शेर भुखाया थोड़ी बहुत रोशनी बाई उड़ा कि मिशन पर स्टोरी बेसिकली है कि खबर लभी अपने सूचना सुनचनू के अनुसार असें खबर लभी है कि साढ़े बड़े प्यारे जे पापा जिन्होंने वजह से नकाश अपने जिगर का टोटा उन्होंने की दिता नहीं मैं गल कहो जी दी कुछ खबर नहीं ना तो अपना जिगर का टोटा उन्हें दिता है आ, तो मैं देना जी मलकी है तूने उन्हें ना कर दिया वो पलाका से निकलते हैं डडियाल की तरफ ਉਨਾ ਜ਼ਿਕਰ ਤੱਕ ਨਹੀਂ ਕੀਤਾ ਕੁਦਰ ਜੁਲਿਆ ਕੀਆਂ ਜੁਲਿਆ ਅਸਾਂ ਉਹਨਾਂ ਕੀ ਕਿਹੜਾ ਲਿਫਟ ਮੰਗ ਲੈ ਸਾਂ ਅਸਾਂ ਆਪਣੀ ਗੱਡੀ ਇੱਕ ਅਸਾਂ ਕਿਹੜਾ ਉਹਨੇ ਗੁਜਾਖਣ ਲੈ ਸਾਂ ਸੋ ਨਕਾਸ਼ ਸਾਹਿਬ ਆਇਆ ਸਾਦਬ ਸਾਹਿਬ ਭਾਵੇਂ ਉਹ ਦੰਦ ਗਲੀ ਗਏ ਨੇ ਇਸਲਾਮਾਬਾਦ ਗਏ ਅਸਾਂ ਉਹਨਾਂ ਕੀ ਜੁਲੀ ਦਾ ਲਾਉਣਾ ਮੈਂ ਤੇ ਚਲੋ ਲੋੜੀ ਕਿਨੇ ਆ ਸੋ ਪੈਣ ਤੋਂ ਪ੍ਰੋਜੈਕਟ ਡੜਿਆਲ ਦੀ ਤਰਫ ਸਾਡਾ ਸਫਰ ਜਾਰੀ ਹੈ ਡੜਿਆਲ ਫਿਰ ਸਾਂ ਤੁਰਸਾਂ ਅਗਰ ਡੜਿਆਲ ਲੱਭੀ ਗਏ ਨਕਾਸ਼ ਸਾਹਿਬ ਮੈਂ ਗੱਲ ਬਾਈ ਹੋੜੇ ਕਰੂ ਬਾਈ ਆਵੇ ਹੁਣ ਪਿੰਡੀ ਜੁਲਣਾ ਪਿਆ ਤਾਂ ਵੀ ਲੱਗੇ ਬਸ ਆਸਾਨੀ ਹੈ ਨੀਅਤ ਹੈ ਲੇਕਿਨ ਮੈਨੂੰ ਪਤਾ ਕਿ ਕਰੋ ਪਿੰਡੀ ਜਾਣਾ ਹੋਣਾ ਤਾਂ ਕਾਮਨ ਸੈਂਸ ਹੈ ਕਿ ਉਹ ਮਿਰਪਰੇ ਵਿੱਚੋਂ ਫਿਰੀ ਤਾਂ ਉਧਰ ਸੋਖੇ ਲੱਗੇ ਜਾਣਾ ਦਿਨ ਵਾਲੇ ਪਾਸੋਂ ਉਹ ਇਧਰ ਕੈਸੋ ਸਟੈਚ ਨਾਲ ਸੋ ਆਏ ਉਹ ਡੜਿਆਲ ਹੀ ਆ ਉਹ ਡੜਿਆਲ ਮਾਸਟਰ ਨੇ ਕਾਰ ਗਏ ਨਾ ਜਾਂ ਕੁਦਰੇ ਹੋਰ ਗਏ ਨਾ ਕੁਛ ਨਾ ਕੇ ਵੀ ਉਹਨਾਂ ਨਾਲ ਮਿਲਨੇ ਗਏ ਵੈਨ ਸਾਰਿਆਂ ਨਾਲ ਬਹਰਾਲ ਅਸਾਂ ਕੋਸ਼ਿਸ਼ ਕਰਦਾ ਉਹਨਾਂ ਕੀ ਲੋਨੇ ਨਹੀਂ ਔਰ ਆਪਣਾ ਕਿਲਾ ਜਿਹੜਾ ਉਹਨਾਂ ਸਾਹਮਣੇ ਰੱਖਾਂ ਕਿ ਪਾਈ ਤੋਂ ਪਲਾਕਾ ਤੋਂ ਨਿਕਲੀ ਗਿਆ ਉਸ ਰਾਤ ਤੱਕ ਨਹੀਂ ਕੀਤਾ ਇਹ ਕਿ ਚੱਕਰ ਹੈ ਸੋ ਜੁਲੇ ਡੜਿਆਲ ਤੋਂ ਨਹੀਂ ਲੋਨਾ ਸ਼ੁਰੂ ਕਰਨਾ ਫਾਈਨਲੀ ਪੈਣਾ ਤਾਂ ਬ్రో ਪਹੁੰਚੇ ਆ ਡੜਿਆਲ ਮਾਸ਼ਾਅੱਲਾ ਆਪਣਾ ਪਿਆਰਾ ਡੜਿਆਲ ਤੇ ਮਕਬੂਲ ਬਟ ਸ਼ਹੀਦ ਚੌਕ नकाश साहब ए तू खबे सजे नजर रखना शुरू करी दियो मदरसा साहब ने गड्डी ता बाकी है बेफिक्र रहो मैं गड्डी दूर से आनी है बस ठीक है नकाश साहब भी नजर रखी हुई है तो मैं भी तकना डड्याल ने गेड़ा मारने आना जे इधर लभी के तो ठीक नहीं तो फिर कुरे आगे ना रुख करसा इंशाल्लाह लोड़सा दसी असा छोने दे ना होई सकना थे कुरे पाक कीती वेने ए ते हुन थोड़ा जा बाजार असा की फिरना पेसी तो ता जे पता लगसी ना उस तो बगैर पता तो नहीं ना लगन लगा सो मदरसा साहब वेयर आर यू फेरे थोड़े पूरा डड्याल मारी गोड़े पता ही कोई नहीं है तू तो से है लोड़ी
ਕਿਆ ਪਤਾ ਪਿੰਡੀ ਲਿਖੜੀ ਕੇ ਹੋਣੀ ਯਾਰ ਹੁਣ ਕਿਆ ਪਤਾ ਲੱਗਾ ਇੱਕ ਵਾਰੀ ਚੈੱਕ ਕਰਨਾ ਸੋ ਥਾਣੇ ਕੋਲ ਉਧਰੋਂ ਫਿਰਿਆ ਅਜ਼ਮਾਨ ਚੌਕ ਸਾਰਾ ਏਰੀਆ ਕਵਰ ਕੀਤਾ ਇਹ ਏਰੀਆ ਰੀ ਗਿਆ ਜੀ ਇਹ ਚੈੱਕ ਕਰੋ ਨਹੀਂ ਤਾਂ ਤੂੰ ਵਿਜੂ ਬਾਈਪਾਸ ਨਿਕਲਣਾ ਇਥੋਂ ਨਿਕਲਣਾ ਵਾਪਸ ਨਾ ਹੋਣ ਨਾ ਯਾਰ ਕੋਈ ਨਹੀਂ ਪਿੰਡ ਦਾ ਬਰਾ ਥੋੜ੍ਹਾ ਜਿਹਾ ਹੋਰ ਲੁੜਨੇ ਆ ਤੱਕਣੇ ਅੱਗੇ ਲੱਭਣੇ ਆ ਨਹੀਂ ਲੱਭਣੇ ਮੈਂ ਕਾਲ ਤਾਂ ਕਹਿ ਸਕਣਾ ਲੇਕਿਨ ਕਾਲ ਕਹੇ ਤਾਂ ਪੁੱਛਿਆ ਤਾਂ ਮਜ਼ਾ ਨਹੀਂ ਨਾ ਰਹਿਣਾ ਕਿਆ ਤੁਹਾਨੂੰ ਦੱਸੋ ਸਭ ਝੂਠੀ ਮਾਰੀ ਜਾਂ ਕੋਈ ਪਤਾ ਵੀ ਨਹੀਂ ਨਾ ਦੋ ਹੋਟਲ ਹੀ ਗਏ ਨੇ ਹੋਟਲ ਲੋੜੇ ਨਾ ਸਾਬ ਸਾਬਕਾ ਦੀਵਾਨ ਖਾਸ ਹੋਣਾ ਜੀ ਨਾ ਹਾਂ ਹਾਂ ਤਾਂ ਹੋਰ ਬਟ ਕਿਹੜੀ ਬਟ ਕਿਹੜੇ ਦੀ ਸੀ ਆਸ ਇਹ ਦੋ ਨਾ ਹੋਏ ਤਾਂ ਪਾਪਾ ਮੈਂ ਜੁਲੇ ਖਾ ਨਾ ਰੋਟੀ ਖਵਾਸਾਂ ਬਰੋਗੀ ਮੈਂ ਖਵਾਸਾਂ ਰੋਟੀ ਇਹਦਾ ਨਕਾਸ਼ ਸਾਹਿਬ ਮੰਨਿਆ ਗੱਡੀ ਸਿਆਣੀ ਹੈ ਗੱਡੀ ਸਿਆਣੀ ਕਹਿੰਦੀ ਹੈ ਫੋਟੋ ਤੱਕੋ ਲੇਕਿਨ ਇਹ ਗੱਡੀ ਆ ਉਹ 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 ਲੈ ਗਿਆ ਖਲਾਈ ਵੀਆਂ ਨੇ ਤਾਂ ਸਰ ਜੀ ਉਹ ਲੈ ਉਹਨੇ ਖਤਰਾ ਸੀ ਨਾ ਪੋੜੀ ਕਿੰਸਨ ਉਹ ਅੱਗੂ ਮੁੜੀ ਤਾਂ ਆਏ ਆ ਚਲੋ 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 ਸ਼ੱਕ ਪਿਆ ਸੀ ਯਾ ਡਿਕਸੀ ਚ ਉਸਨ ਤੇ ਯਾ ਬੱਟ ਖੜਾਈ ਜਸਾ ਬਾਕੀ ਬਣ ਤੋਂ ਬਰੋ ਤਾਂ ਕਿਹਸਾ ਲੋੜਿਆ ਕਿਸ ਤਰ੍ਹਾਂ ਉਹਨਾਂ ਕੀ ਜਿਹਦੇ ਤੇ ਮਾਰ ਰਿਹਾ ਨਾ ਛਾਪਾ ਸੋ ਥਿਸ ਇਜ਼ ਡਿਕਸੀ ਐਂਡ ਬੱਟ ਖੜਾਈ ਪਿੰਡ ਦੇ ਬਰੋ ਜੈਸੇ ਬੱਟ ਖੜਾਈ ਜਸੀ ਦੇ ਅੰਦਰ ਪਹੁੰਚਿਆ ਨਾ ਤਾਂ ਉਹ ਕਹਿਣੇ ਉਹਨਾਂ ਨਾ ਅੱਖਾਂ ਆਪਣੀਆਂ ਪਰ ਯਕੀਨ ਨਹੀਂ ਆਇਆ ਅਹਿਸਾਸਾਤ ਬਦਲ ਗਏ ਜਜ਼ਬਾਤ ਬਦਲ ਗਏ ਸਾਰਾ ਕੁਝ ਬਦਲੀ ਗਿਆ ਸਭ ਤੋਂ ਪਹਿਲੇ ਤਾਂ ਮਾੜੇ ਪਾਪਾ ਉਸਮਾਨ ਸਾਹਿਬ ਇੱਥੇ ਮੌਜੂਦ ਉਸਮਾਨ ਭਾਈ ਅਸਲਾਮ ਅਲੈਕਮ ਠੀਕ ਹੋ ਵਾਲੇਕੁਮ ਅਸਲਾਮ ਸੇ ਸੇ ਠੀਕ ਹੈ ਨਾ ਤੇ ਨਾਲ ਹੀ ਜਨਾਬ ਮੁਦੱਸਰ ਸਾਹਿਬ ਬਿਸਮਿਲ੍ਲਾ ਠੀਕ ਹੋ ਅੱਲਾ ਜੀ ਸਰ ਆਪਣੇ ਸੁਣਾਓ ਅਲਹਮਦੁਲਿਲਾ ਮੁਲਾਕਾਤ ਹੋਣੀ ਭਾਈ ਠੀਕ ਹੋ ਨਹੀਂ ਮੁਲਾਕਾਤ ਹੋਣੀ ਸੀ ਇਹ ਗੱਲ ਹੀ ਗੱਲ ਐ ਸਹੀ ਹੈ ਪਿੰਡੀਲੇ ਪਾਸੋਂ ਲਗੇ ਸ਼ਨੇ ਹੋ ਜੀ ਪਿੰਡੀਲੇ ਪਾਸੋਂ ਲਗੇ ਸ਼ਨੇ ਹੋ ਇਹ ਪਿੰਡੀਲੇ ਪਾਸੋਂ ਜੀ ਪਲਾਕ ਰਸਤੇ ਜੋ ਬਾਈਪਾਸ ਹੋ ਗਿਆ ਕੋਈ ਨਵੀਂ ਰੋਡ ਤੇ ਨਹੀਂ ਬੰਦੀ ਉਹ ਪਲਾਕਾ ਤੋਂ ਨਿਕਲਣਾ ਨਿਕਲਿਆ ਨਹੀਂ ਅਸਾਂ ਡੈਮੇ ਦੇ ਰੋਂ ਆਏ ਹਾਂ ਡੈਮੇ ਡੈਮੇ ਜੋ ਤਾਂ ਵੀ ਲੈ ਡੈਮ ਵਾਲੇ ਘਰਾ ਕੋਲ ਹੀ ਹੈ ਨਾ ਅਸਾਂ ਇਸ ਕਿਨਾਰੇ ਰੱਖਦੇ ਆ ਠੀਕ ਨਹੀਂ ਪਾਏ ਮਛਵੇ ਪਰ ਆਇਓ ਗੱਡੀ ਅਸਾਂ ਮਛਵੇ ਪਾਈ ਠੀਕ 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 ਐ ਕੁਦਰ ਇਧਰ ਡੜਿਆ ਛਟਾਲ ਐਵੇਂ ਤਾਂ ਉਥੋਂ ਆਪਣੇ ਸਸੁਰਾਲ ਕਦਾ ਅਛੋ ਦਾ ਅਛਿਆ ਸੀ ਮਿਸ ਕਾਲ ਮਾਰਨੇ ਹੋਣੇ ਆ ਬਈ ਮੈਂ ਇੱਥੇ ਆਇਆ ਵਾਂ ਅੱਜ ਕੁਦਰ ਸਰ ਉਸਮਾਨ ਭਾਈ ਪਿਛਲੇ ਕਿਤੇ ਦਿਨਾਂ ਤੋਂ ਇਨਵਾਈਟ ਕਰੀ ਰਹੇ ਸਰ ਅੱਛਾ ਇਹ ਬੜੇ ਚੰਗੇ ਭਾਈ ਨੇ ਠੀਕ ਹੈ ਠੀਕ ਹੈ ਯਕੀਨ ਕਰੋ ਕਿ ਚੰਦ ਜਿਹੜੇ ਚੰਗੇ ਹੀ ਮਤਲਬ ਯਾਰਾਂ ਦੋਸਤਾਂ ਜਿਹਨਾਂ ਉਸਮਾਨ ਭਾਈ ਉਹਨਾਂ ਜੀ ਕਰ ਨਹੀਂ ਤਾਂ ਅਸਾਂ ਦੁਸ਼ਮਣ ਆ ਬਈ ਨਹੀਂ ਮੈਂ ਚੰਦ ਉਹਨਾਂ ਚੰਦ ਦੇਖੋ ਬਦਸ ਸਾਹਿਬ ਲੋੜੀ ਦਾ ਕਿੰਨਾ ਨਾ ਮੁਲਾਕਾਤ ਹੋਈ ਕਿ ਨਾ ਸਰ ਫੋਨ ਤੁਸੀਂ ਕੁਝ ਕੀਤਾ ਉਹ ਅੱਥਾ ਬਾਹਰ ਆਇਆ ਤਾਂ ਫੋਨ ਆਇਆ ਅਸੀਂ ਤਾਂ ਨਹੀਂ ਸੀ ਪਤਾ ਤੋਂ ਬਾਹਰ ਨਕਾਸ਼ ਸਾਹਿਬ ਇਹ ਨਕਾਸ਼ ਕਿਹਦਾ ਕਾਇਦ ਮੀਆਂ ਗੱਲ ਬਾਓ ਜਿਲੇ ਨਾ ਕਾਲ ਕੀਤੀ ਉਹ ਲੱਗ ਉਥੇ ਸਾਂ ਜਿਲੇ ਨਾ ਕਾਲ ਕੀਤੀ ਕੁਥੇ ਸਾਂ ਜ਼ਾਹਿਰ ਤੇ ਬੇਦਾਂ ਪਾਪਾ ਅਸਾਂ ਤੁਸੀਂ ਕਾਲ ਕੀਤੀ ਬੁਲਾਇਆ ਫਿਰ ਵੀ ਬੁਲਾਇਆ ਇਨਵਾਈਟ ਕੀਤਾ ਫਿਰ ਵੀ ਉਸਮਾਨ ਸਾਹਿਬ ਵੈਸੇ ਮਾਈਡਰਾ ਕਰੇ ਸਰ ਕਾਲ ਤੋਂ 10 ਮਿੰਟ ਲੱਗਣੇ ਡੜਿਆਲ ਚਲੋ ਜੀ 3 ਮਿੰਟ ਲੱਗਣ 1 ਮਿੰਟ ਲੱਗੇ ਜੀ ਇਨਵਾਈਟ ਕੀਤਾ ਨਾ ਸਰਕਾਰ ਮੈਂ ਕੀ ਨਕਾਸ਼ ਸਾਹਿਬ ਜੀ गुजारिश करा मैं ਤੁਹਾਨੂੰ ਮਿਲਣੇ ਤੋਂ ਪਹਿਲੇ ਅਸਾਂ ਤੁਹਾਨੂੰ ਫੋਨ ਕੀਤਾ ਠੀਕ ਹੈ ਮੈਂ ਕਹੇ ਜੀ ਕਿ ਜਨਾਬ ਆਓ ਮਦਸਾ ਪਾਏ ਮੈਂ ਰੋਟੀ ਖਵਾਸਾਂ ਇਹ ਗੱਲ ਹੈ ਮਹਿਮਾਨ ਤੁਹਾਨੂੰ ਆਪੋ ਫੋਨ ਕੀਤਾ ਪਹਿਣਾ ਤਾਂ ਪ੍ਰੋ ਵੈਸੇ ਸ਼ਾਇਦ ਇਸ ਗੱਲ ਹੈ ਕਿ ਹੋਰ ਰੁਕ ਧਿਆਨ ਲੇਕਿਨ ਆ ਚੁੱਕੇ ਇਹ ਉਸਮਾਨ ਸਾਹਿਬ ਮਿਹਮਾਨ ਹੈ ਤੋਂ ਸਾਨੂੰ ਗੁਜਾ ਹੀ ਨਾ ਸਕਦਾ ਚਲੋ ਉਸਮਾਨ ਸਾਹਿਬ ਬਹੁਤ ਖਰੀਅਤ ਹੈ ਸੱਚੀ ਠੀਕ ਹੈ ਆਏ ਸਾਡੇ ਉਤਸਾ ਮੇਜ਼ਬਾਨ ਲਿਆਦਾ ਮੈਂ ਕੁਝ ਆ ਹੀ ਨਾ ਸਕਣਾ ਮناسب ਨਹੀਂ ਹੋਣਾ ਮناسب ਨਹੀਂ ਹੋਣਾ ਕਿ ਤੁਸੀਂ ਕਿਸੇ ਨਿਦਾਵਤ ਪਰ ਜਾਓ ਤੁਸੀਂ ਕੁਝ ਆਖੋ ਕਿਤੇ ਕਿਤੇ ਬੜੇ ਯੂਟਿਊਬਰ ਬੈਠੇ ਸਾਰਿਆਂ ਦਾ ਸਲਾਮ ਦੁਆ ਇਹ ਗੱਲ ਕਿਸੇ ਇਨਵਾਈਟ ਕੀਤਾ ਨਹੀਂ ਕਿਤਾ ਉਸਮਾਨ ਆਜ਼ਮੀਨਾ ਇਹ ਗੱਲ ਤੁਹਾਡੀ ਸ਼ਾਦੀ ਪਰ ਸਭ ਤੋਂ ਬੜੀ ਗੱਡੀ ਕਿਸ ਕੋਲ ਸੀ ਉਸਮਾਨ ਸਾਹਿਬ ਮੈਨੂੰ ਵੀ ਕੱਟ ਗਿਆ ਸੀ ਅਗਲਾ देखो बनाई गल है
ਤੁਹਾਡੀ ਮਹਾਰਾਜ ਦੀ ਗੱਡੀ ਛੋਟੀ ਲੱਗਣੀ ਸੀ ਪਰ ਇਹਨਾਂ ਦੀ ਗੱਡੀ ਬੜੀ ਲੱਗਣੀ ਸੀ। ਇਹ ਵੀ ਬੜੇ ਨੇ ਜੀ, ਇਹ ਵੀ ਬੜੀ ਹੈ, ਸਪੈਸ਼ਲ ਗੱਡੀ ਸੀ। ਮੈਂ ਪਾਈ ਨੇ ਸ਼ਾਦੀ ਵਾਰ ਚਲੋ ਚਲੋ ਪਰ ਤਾਂ ਪਰੋ ਇਹ ਗੱਲਾਂ ਲੰਮੀਆਂ ਹੋਈਆਂ ਨਾ, ਉਹ ਤਾਂ ਕੈਮਰਾ ਗੱਲਾਂ ਕਰ ਰਿਹਾ, ਬਾਕੀ ਫੋਨ ਆਰਡਰ ਦੇਣੇ ਉਸ ਤੋਂ ਬਾਅਦ ਮਿਲਣਾ ਇਨਸ਼ਾਅੱਲਾ। ਫਾਈਨਲੀ ਪੈਣੋ ਤਾਂ ਪਰੋ ਖਾਣਾ ਆ ਚੁੱਕਿਆ, ਬਲਕਿ ਸਟਾਰਟਰ ਫੈਸਲ ਭਾਈ ਕੀ ਆ ਜਾਲਾ ਸਾਨੂੰ ਸੱਚ ਸੱਚ ਠੀਕ ਹੈ ਹੈਰ ਆਫ ਇਹ ਤਾਂ ਤਾਂ ਫਿਰ ਉਹ ਇਹ ਕਿਹਾ ਖਾਣਾ ਆਇਆ ਬਿਲਕੁਲ ਦੇਸੀ ਉਸਮਾਨ ਨੇ ਸੀਗਾ ਸਾਰੇ ਉਸਮਾਨ ਨੇ ਦੱਸਿਆ ਉਸਮਾਨ ਸਾਡੇ ਫੈਨ ਬਾਲ ਆਏ ਪੁਲਿਸੀ ਵਾਲੇ ਗ੍ਰਾਫ ਉਹ ਆਟੋਗ੍ਰਾਫਰ चलो बहरहाल कोई मसला नहीं आएगी देसी कढ़ाई माशाल्लाह मैं मंगाया नकाश हेरा आखिया भाई एक और गेंचो नान चीज़ वाला सो बाकी है कि ये जनाब देसी मुर्ग माशाल्लाह बहुत अच्छा बाकी सारे जने खादा थोड़ा बारबेक्यू खादा तो थोड़ा जो कढ़ाई चटका शाबाश ये चंगी दावत पर बुलाया है। अच्छा निकाश साहब बुलाया दावत पर ने खाना पर ऑर्डर करियो तू बैठा ना चलो ये बड़ी गेंचो ना ओए बड़ी किसान ना ना मैं शेयर करना है ना पेड़ जरा पानी खाते छोड़ दे ओए पापा मैं तंग ना मुड़े की करो पहले मैं माना के खवा देना आपको खाई ना मैं जैसे प्लेट दियो मैं मेरे भाई की खत्म करने पे सारे चुप मेरा उस्मान असा मेहमान है तोड़े दा कोई मेहमान नहीं ओए मेहमान का मेहमान को कोई लब्बा आएगा नहीं पहले ये अजय भी लब्बा कुछ मां से खसे नहीं गंदा मेहमान ही खत्म लगा जाओ आखने बाकी मार से पैक कराई उड़ा प्लीज भैनों ने ब्रो ये तो त्रै चार बिल आई गए ना ये कितने बिल है उस्मान साहब उस्मान साहब ये कोई दारू पापे को पुराना पकाया है सी मैं समझ गया आप मेरे भाई बिल ठीक कह रहे हो ये उस्मान टोटल बिल कितना अला और आइसक्रीम तुझे कर दो 13000 ओए सिर्फ उस्मान कहाँ बचे खाली वैसे कदा कुछ इस तरह बिल ना दिता सारे पूरे टिप कौन देती तू इना साड़ी मैं कोड़ा पूछ इना साड़ी पीरा रोटी खिदमत की दे टिप दे तू अपनी बा मैं टिप देना बनना है ओ मैं ओ जा ये भाई उसको ओ बात पीछे करते हैं उस्मान पीछे कर चली देओ ना भेणो तो प्रो अल्हम्दुलिल्लाह दावत अच्छी थले कहना एंडिंग करा अच्छो मैं गड्डी थले सारी गल हुन बंदा दो भेणो तो प्रो दावत बहुत अच्छी सी उस्मान साहब थैंक यू सो मच बंदे को जितने देखो ना मैं दावत रखी उधर देता
ਅੱਜ ਰਟਣ ਨੇ ਨਵਾਬੋ ਦਾਵਤ ਰੱਖੀ ਸੀ ਜਿਹੜੇ ਗਰੀਬਾਂ ਨਾਲ ਮਾਰੀ ਗਿਆ ਉਹ ਗੱਲ ਕਰਨੇ ਆ ਗਰੀਬਾਂ ਕੜਾਕ ਮਾਰੀ ਉਸ ਵਿਚਾਰੇ ਕਿ ਟਿੱਪਣੀ ਦਿੱਤੀ ਤੂੰ ਨਹੀਂ ਤੱਕੋ ਜਿਹੜਾ ਆ ਕਹਿਣਾ ਤੱਕ ਉਹ ਜਿਹੜਾ ਸ਼ਕਲੀ ਸੀ ਉਹ ਹੀ ਹੈ ਨਾ ਫੈਸਲ ਵੀ ਆਣਾ ਹੱਕ ਬੰਨਾ ਇਹਦਾ ਆਪਣਾ ਦੋਸਤ ਬਣ ਗਿਆ ਹੋਰ ਮੈਂ ਕੀ ਬਾ ਹੋਣਾ ਪਿਆਣੋ ਤਾਂ ਪ੍ਰੋ ਸੀਨ ਬੇਸਿਕਲੀ ਹੋਇਆ ਨਾ ਜੈਸੇ ਅਸਾਂ ਤਾਂ ਪਹੁੰਚੇ ਬਾਹਰ ਮਦਰਸਾ ਸਾਹਿਬ ਦੀ ਗੱਡੀ ਕੋਲ ਲੇਕਿਨ ਅੰਦਰ ਜਿਵੇਂ ਪਤਾ ਕਿ ਤੁਹਾਨੂੰ ਦੱਸੋ ਸਭ ਕੋਈ ਨਹੀਂ ਸੀ ਨਕਾਸ਼ ਆਖਣਾ ਵੀ ਸ਼ਾਇਦ ਗੱਡੀ ਤੱਕ ਲੈਦਾ ਕੁਦਰੇ ਕੇ ਪਿੱਛੇ ਗਿਵਟੀ ਹੋਸਨ ਹੈ ਇਤਨੀ ਦੇਰੀ ਮੈਂ ਕਾਲ ਆਈ ਉਸਮਾਨ ਆਜ਼ਮ ਅਫੀਸ਼ੀਅਲ ਸਾਹਿਬ ਨੇ ਮੈਂ ਆਇਆ ਜਨਾਬ ਖਰੀਅਤ ਕੁਦਰ ਇਹ ਜੀ ਮਦਰਸਾ ਸਾਹਿਬ ਆਏ ਵੇ ਤਾਂ ਅੱਛੋ ਮੈਂ ਕੁੱਥਾ ਅੱਛਾ ਹੈ ਡਡਿਆਲ ਅੱਛੋ ਤਾਂ ਦਾਵਤ ਰੱਖੀ ਹੋਈ ਮੈਂ ਉਸਮਾਨ ਸਾਹਿਬ ਤੋਂ ਦਿਹਾੜੀ ਨਹੀਂ ਬਾਇਆ ਕਿਹੜਾ ਟਾਈਮ ਹੈ ਦਾਵਤ ਨਾਲ ਬਹਰਹਾਲ ਮੈਂ ਜੀ ਮੈਂ ਤਾਂ ਬੜਗੜਾ 'ਚ ਬੈਠਾ ਵਾਂ ਤਾਂ ਤੁਸੀਂ ਦਾਵਤ ਇੰਜੋਏ ਕਰੋ ਉਹ ਬੈਠੇ ਹੋਏ ਸਨ ਆਈ ਥਿੰਕ ਦੀਵਾਨੇ ਹਾਸ ਪਰ ਜਿਹੜਾ ਥੋੜ੍ਹਾ ਜਿਹਾ ਉਸ ਨਾਲ ਅੱਗੇ ਰੈਸਟੋਰੈਂਟ ਆ ਉੱਥੇ ਬੈਠੇ ਹੋਏ ਸਨ ਇਹ ਇੱਥੇ ਅੱਛਾ ਮੈਂ ਸਰ ਨਹੀਂ ਸੋ ਆਪਣੀ ਦਾਵਤ ਇੰਜੋਏ ਕਰੋ ਉਸ ਤੋਂ ਬਾਅਦ ਮਿਲਣਾ ਮੈਂ ਤਾਂ ਨਕਾਸ਼ ਸਾਹਿਬ ਜੀ ਆਰਡਰ ਦੇਣ ਹੀ ਲੱਗੇ ਸਾਂ ਕਿ ਉਹ ਉਧਰੋਂ ਮਹਿਫਲ ਖਤਮ ਕਰੀ ਤਾਂ ਇੱਥੇ ਪਹੁੰਚੀ ਹੈ ਫਿਰ ਜ਼ਾਹਿਰ ਥੋੜ੍ਹਾ ਬਹੁਤ ਗੁੱਸਾ ਕਰ ਰਹਾ ਤਾਂ ਮਾੜਾ ਵੀ ਬੰਨਾ ਸੀ ਨਾ ਸੋ ਸ਼ੁਗਰ ਮੇਲਾ ਲਾਇਆ ਬਾਕੀ ਸ਼ੁਗਰ ਮੇਲਾ ਮੌਜ ਮਸਤੀ ਇੰਟਰਟੇਨਮੈਂਟ ਹੀ ਹੈ ਕੁਝ ਹੋਣਾ ਸਾਡੇ ਕੋਲ ਹੋਰ ਕਿਆ ਹੋਣਾ ਬਹੁਤ ਜਲਦੀ ਮੁਲਾਕਾਤ ਤੁਸੀਂ ਨਵੀਂ ਵੀਡੀਓ ਨਵੇਂ ਵਲੌਗ ਨਾਲ ਤਬ ਤੱਕ ਵਾਸਤੇ ਫੀ ਅਮਾਨ ਅੱਲਾਹ।